ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਿਮਿਟਡ ਗਿਆਨ ਤੇ ਮੈਂ ਕੁਲਵਿੰਦਰ ਸਿੰਘ। ਸ਼ੈਰੀ ਮਾਨ ਅਤੇ ਪਰਮੇਸ਼ ਵਰਮਾ ਦੀ ਯਾਰੀ ਬਾਰੇ ਤਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਨੇ, ਅਤੇ ਉੱਥੇ ਹੀ ਇਹ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਪਰਮੇਸ਼ ਵਰਮਾ ਦੀ ਮੈਰਿਜ ਸੀ, ਅਤੇ ਇਸ ਮੈਰਿਜ ਤੋਂ ਬਾਅਦ ਇਹ ਪਰਮੇਸ਼ ਵਰਮਾ ਅਤੇ ਸ਼ੈਰੀ ਮਾਨ ਦੇ ਵਿੱਚ ਇੱਕ ਵੱਡਾ ਵਿਵਾਦ ਉਦੋਂ ਪੈਦਾ ਹੋ ਗਿਆ ਜਦੋਂ ਸ਼ੈਰੀ ਮਾਨ ਨੇ ਆਪਣੇ ਸੋਸ਼ਲ ਮੀਡੀਆ 'ਤੇ ਲਾਈਵ ਆ ਕੇ ਪਰਮੇਸ਼ ਵਰਮਾ ਦੇ ਵਿਆਹ ਦੇ ਵਿੱਚ ਆਪਣੇ ਨਾਲ ਹੋਈ ਮਾੜੀ ਬਾਰੇ ਦੱਸਿਆ, ਅਤੇ ਨਾਲ ਹੀ ਇਸ ਤੋਂ ਬਾਅਦ ਪਰਮੇਸ਼ ਵਰਮਾ ਨੇ ਵੀ ਆਪਣੇ ਸੋਸ਼ਲ ਮੀਡੀਆ 'ਤੇ ਸ਼ੈਰੀ ਮਾਨ ਦੇ ਉਸ ਲਾਈਵ ਦਾ ਜਵਾਬ ਦਿੱਤਾ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਲਾਈਵ ਆ ਕੇ ਮੇਰੇ ਅਤੇ ਪਰਿਵਾਰ ਬਾਰੇ ਜੋ ਵੀ ਕਿਹਾ ਉਸ ਬਾਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਸ ਤੋਂ ਤੁਸੀਂ ਆਪ ਸਮਝ ਸਕਦੇ ਹੋ ਕਿ ਇੱਕ ਤਰੀਕੇ ਨਾਲ ਟੌਂਚ ਕਸੀ ਗਈ ਹੈ ਪਰਮੇਸ਼ ਵਰਮਾ ਵੱਲੋਂ ਸ਼ੈਰੀ ਮਾਨ 'ਤੇ, ਅਤੇ ਨਾਲ ਹੀ ਕਿਹਾ ਗਿਆ ਕਿ ਮੈਂ ਤੁਹਾਡੀ ਪਹਿਲਾਂ ਵੀ ਰਿਸਪੈਕਟ ਕਰਦਾ ਸੀ, ਸਤਿਕਾਰ ਕਰਦਾ ਸੀ, ਅੱਗੇ ਵੀ ਕਰਦਾ ਰਹਾਂਗਾ, ਵਿਆਹ ਦੇ ਵਿੱਚ ਵੀ ਮੈਂ ਤੁਹਾਡੇ ਗੋਡੀ ਹੱਥ ਲਾ ਕੇ ਮਿਲਿਆ, ਬਾਕੀ ਆਨੰਦ ਕਾਰਜ ਦੀਆਂ ਰਸਮਾਂ ਦੇ ਵਿੱਚ ਮੈਂ ਅਤੇ ਮੇਰਾ ਪਰਿਵਾਰ ਬਿਜ਼ੀ ਸੀ ਜਿਸ ਕਰਕੇ ਤੁਹਾਨੂੰ ਅਟੈਂਡ ਨਹੀਂ ਕਰ ਸਕੇ, ਸੋ ਉਸ ਦੇ ਲਈ ਮਾਫੀ ਚਾਹੁੰਦੇ ਹਾਂ। ਅਤੇ ਦੋਸਤੋ, ਉੱਥੇ ਸ਼ੈਰੀ ਮਾਨ ਦਾ ਲਾਈਵ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਆਓ ਤੁਸੀਂ ਵੀ ਝਲਕ ਮਾਰੋ ਇਸ ਲਾਈਵ ਦੇ ਵਿੱਚ ਕੀ ਕਿਹਾ। ਹੋਰ ਤਾਜ਼ਾ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਲਿਮਿਟਡ ਗਿਆਨ, ਅਤੇ ਨੋਟੀਫਿਕੇਸ਼ਨ ਬੈਲ ਵੀ ਔਨ ਕਰ ਲੈਣਾ। ਲਾਈਵ ਇਸ ਕਰਕੇ ਹੋਇਆ ਬਾਈ ਕਿਉਂਕਿ ਬੜੇ ਸਾਰੇ ਬੰਦੇ ਮੈਨੂੰ ਪੁੱਛਦੇ ਸੀ, ਬਾਈ ਅੱਜ ਪਰਮੇਸ਼ ਵਰਮਾ ਦਾ ਵਿਆਹ, ਯਾਰ ਤੂੰ ਵਿਆਹ 'ਤੇ ਨਹੀਂ ਗਿਆ, ਤੂੰ ਵਿਆਹ 'ਤੇ ਨਹੀਂ ਗਿਆ, ਤੂੰ ਵਿਆਹ 'ਤੇ ਨਹੀਂ ਗਿਆ। ਉਹ ਸਾਲਿਓ ਮੈਂ ਵਿਆਹ ਤੋਂ ਹੀ ਆਇਆ। ਮੇਰੇ ਲਈ ਇੱਕ ਬਹੁਤ ਮਾੜੀ ਖਬਰ ਇਹ ਸੀ ਕਿ ਪਰਮੇਸ਼ ਵਰਮਾ ਦੇ ਵਿਆਹ 'ਤੇ ਮੈਂ ਗਿਆ ਪਰ ਉਹਨਾਂ ਨੇ ਮੇਰਾ ਫੋਨ ਹੀ ਰੱਖ ਲਿਆ ਯਾਰ। ਮੈਂ ਉੱਥੇ ਜਾ ਕੇ ਨਾ ਕੋਈ ਫੋਟੋ ਖਿੱਚੀ, ਨਾ ਮੈਨੂੰ ਉਹਨਾਂ ਨੇ ਲਾਈਵ ਫੋਨ ਦਿੱਤਾ। ਮੈਨੂੰ ਇਹ ਨਹੀਂ ਪਤਾ ਵੀ ਕਿਉਂ, ਪਰ ਮੈਨੂੰ ਕਹਿੰਦੇ ਜੀ ਤੁਸੀਂ ਪਰਮੇਸ਼ ਵਰਮਾ ਦੇ ਵਿਆਹ 'ਤੇ ਗਏ ਸੀ, ਤੁਸੀਂ ਨਾ ਲਾਈਵ ਹੋਏ ਨਾ ਤੁਸੀਂ ਕੋਈ ਫੋਟੋ ਖਿੱਚੀ। ਸੋ ਸੋਰੀ ਗਾਇਸ, ਮੈਂ ਇਸ ਕਰਕੇ ਉੱਥੇ ਲਾਈਵ ਨਹੀਂ ਹੋ ਸਕਿਆ। ਉਹ ਕਹਿੰਦਾ ਵੀ ਮੇਰੇ ਵਿਆਹ 'ਤੇ ਨਾ ਤਾਂ ਲਾਈਵ ਹੋਇਓ ਨਾ ਜੀ ਕੋਈ ਫੋਟੋ ਖਿੱਚੋ। ਮੈਂ ਕਿਹਾ ਸਾਲਾ ਸਾਰੀਆਂ ਫੋਟੋਆਂ ਇੱਧਰ ਉੱਧਰ ਤੁਰੀਆਂ ਫਿਰਦੀਆਂ, ਪਰ ਚਲੋ ਐਨੀਵੇਸ ਕੋਈ ਗੱਲ ਨਹੀਂ। ਬਿਕੋਜ਼ ਉਹ ਕਹਿੰਦਾ ਯਾਰ ਮੇਰੇ ਵਿਆਹ 'ਤੇ ਜਿਹੜੀਆਂ ਫੋਟੋਆਂ ਹੋਣਗੀਆਂ ਉਹ ਸਿਰਫ ਮੈਂ ਹੀ ਪਾਊਂਗਾ, ਤੁਸੀਂ ਹੀ ਪਾ ਸਕਦੇ। ਉਹ ਮੈਂ ਕਿਹਾ ਚੱਲ ਕੋਈ ਨਾ ਭਰਾਵਾ ਤੂੰ ਪਾ ਲਈ, ਕਿੱਡੀ ਗੱਲ ਆ। ਪਹਿਲੀ ਵਾਰੀ ਮੈਂ ਇਹ ਦੇਖਿਆ ਕਿ ਸਾਲਾ ਵਿਆਹ ਦਾ ਵਪਾਰੀ ਕਰਮ ਵੀ ਹੋ ਸਕਦਾ, ਵਿਆਹ ਦਾ ਬਿਜ਼ਨਸ ਵੀ ਯਾਰ ਕਦੇ ਹੁੰਦਾ ਯਾਰ? ਮੈਨੂੰ ਐਂ ਦੱਸੋ, ਮੇਰਾ ਕਦੇ ਵਿਆਹ ਹੋਊ ਜਾਂ ਤੁਹਾਡਾ ਕਦੇ ਹੋਊ, ਯਾਰ ਵਿਆਹ ਦਾ ਕਦੇ ਕੋਈ ਬਿਜ਼ਨਸ ਵੀ ਹੁੰਦਾ ਯਾਰ? ਐਂ ਦੱਸੋ, ਮੈਂ ਅੱਜ ਡੱਕਿਆ ਹੋਇਆ ਫੁੱਲ, ਮੈਂ ਮਤਲਬ ਮੈਨੂੰ ਪਤਾ ਕਿ ਮੈਂ ਮਤਲਬ ਵਧੀਆ ਪੈਗ ਲਾਇਆ, ਬਟ ਮੈਂ ਉਹਦੇ ਵਿਆਹ 'ਤੇ ਨਹੀਂ ਲਾਇਆ। ਬਿਕੋਜ਼ ਮੈਂ ਉਹਦੇ ਵਿਆਹ ਤੋਂ ਮੈਂ ਕਿਹਾ ਭਰਾਵਾ ਤੈਨੂੰ ਹੱਥ ਜੋੜ ਕੇ ਨਮਸਤੇ ਹੀ ਆ ਵੀ ਹੁਣ ਅਸੀਂ ਜਾਂਦੇ ਹਾਂ, ਕਿਉਂਕਿ ਉੱਥੇ ਨਮਸਤੇ ਵਾਲੀ ਸੀ ਸਾਰੇ ਬਾਈ, ਉੱਥੇ ਕੋਈ ਸਤਿ ਸ਼੍ਰੀ ਅਕਾਲ ਵਾਲਾ ਹੈ ਨਹੀਂ ਸੀਗਾ। ਪਰ ਮੈਂ ਕਿਹਾ ਯਾਰ ਵਿਆਹ 'ਤੇ ਮਤਲਬ ਕਦੇ ਐਂ ਵੀ ਹੋ ਸਕਦਾ ਵੀ ਯਾਰ ਬਾਈ ਜੀ ਮੇਰਾ ਵਿਆਹ 'ਤੇ ਤੁਸੀਂ ਪਲੀਜ਼ ਇਹਨੂੰ ਕਦੇ ਕਿਤੇ ਪਾਇਓ ਨਾ। ਮੈਂ ਕਿਹਾ ਸੋਰੀ ਯਾਰ, ਸੋਰੀ ਅਸੀਂ ਨਹੀਂ ਪਾਉਂਦੇ। ਪਰਮੇਸ਼ ਵਰਮਾ ਮੈਂ ਤੈਨੂੰ ਪੁੱਛਦਾ ਸਾਲਿਆ, ਤੂੰ ਮੈਨੂੰ ਸੱਦਿਆ, ਤੂੰ ਮੈਨੂੰ ਸੱਦ ਕੇ ਕਹਿਣਾ ਕਿ ਬਾਈ ਜੀ ਸ਼ੋਅ ਲਾਓ। ਮੈਂ ਕਿਹਾ ਯਾਰ ਮੈਂ ਆਪਦੇ ਭਰਾ ਦੇ ਵਿਆਹ 'ਤੇ ਆਇਆ, ਯਾਰ ਮੈਂ ਸ਼ੋਅ ਵੀ ਲਾਵਾਂ? ਕਹਿੰਦਾ ਬਾਈ ਤੁਸੀਂ ਮਤਲਬ ਉਹ ਤਾਂ ਮੈਨੂੰ ਮਿਲਿਆ ਹੀ ਨਹੀਂ। ਮੈਨੂੰ ਕਹਿੰਦੇ ਬਾਈ ਜੀ ਤੁਸੀਂ ਪਰਮੇਸ਼ ਵਰਮਾ ਦੇ ਵਿਆਹ 'ਤੇ ਆਏ ਹੋ, ਬਾਈ ਜੀ ਤੁਸੀਂ ਪਲੀਜ਼ ਸਟੇਜ 'ਤੇ ਜਾਓ। ਮੈਂ ਕਿਹਾ ਯਾਰ ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ ਮੈਂ ਪਰਮੇਸ਼ ਵਰਮਾ ਦੇ ਵਿਆਹ 'ਤੇ ਆਊਂਗਾ ਅਤੇ ਮੈਨੂੰ ਸਟੇਜ 'ਤੇ ਚੜ੍ਹਨਾ ਪਊਗਾ। ਯਾਰ ਮੈਨੂੰ ਕੋਈ ਮਿਲਿਆ ਹੀ ਨਹੀਂ ਯਾਰ, ਨਾ ਮੈਨੂੰ ਕੋਈ ਮਦਰ, ਨਾ ਕੋਈ ਫਾਦਰ, ਨਾ ਕੋਈ ਪਰਮੇਸ਼ ਵਰਮਾ ਦਾ ਭਰਾ, ਨਾ ਕੋਈ ਉਹਦਾ ਪਤਾ ਨਹੀਂ ਕੌਣ। ਪਰ ਯਾਰ ਯਾਰ ਮੈਂ ਸਟੇਜ 'ਤੇ ਥੋੜ੍ਹੀ ਚੜ੍ਹਨਾ ਹੈ ਤੇਰੇ ਵਿਆਹ 'ਤੇ, ਜੇ ਤੂੰ ਦੇਖਦਾ ਹੋਵੇਂ ਯਾਰ ਪਰਮੇਸ਼, ਯਾਰ ਮੈਂ ਜੇ ਤੇਰੇ ਵਿਆਹ 'ਤੇ ਆਇਆ ਮੈਂ ਸਟੇਜ 'ਤੇ ਤਾਂ ਨਹੀਂ ਚੜ੍ਹਨਾ ਹੈ ਯਾਰ, ਮੈਂ ਤਾਂ ਤੇਰਾ ਵਿਆਹ ਅਟੈਂਡ ਕਰਨ ਆਇਆ ਸੀਗਾ। ਤੂੰ ਮੈਨੂੰ ਬਾਅਦ 'ਚ ਮੈਸੇਜ ਭੇਜਿਆ ਬਾਈ ਜੀ ਤੁਸੀਂ ਗੁੱਸੇ ਹੋ ਗਏ, ਹੁਣ ਤੂੰ ਇੱਥੇ ਦੇਖ, ਹੁਣ ਤੂੰ ਇੱਥੇ ਦੇਖ, ਮੈਂ ਗੁੱਸੇ ਨਹੀਂ ਹੋਇਆ ਯਾਰ। ਬਟ ਤੂੰ ਮੈਨੂੰ ਆਪਣੇ ਵਿਆਹ 'ਤੇ ਤਾਂ ਸੱਦਿਆ ਸੀ ਕਿ ਜੇ ਮੈਂ ਤੂੰ ਮੇਰੇ ਲਈ ਸਟੇਜ ਲਾਈ ਹੋਈ ਸੀ, ਮੈਂ ਤੇਰੇ ਵਿਆਹ 'ਤੇ ਇੰਜੋਏ ਕਰਨ ਆਇਆ ਸੀਗਾ, ਤੂੰ ਮੈਨੂੰ ਕਹੀ ਜਾਂਦਾ ਸਟੇਜ 'ਤੇ ਚੜ੍ਹੋ। ਸਾਲਿਆ ਮੈਂ ਤੇਰੇ ਵਿਆਹ 'ਤੇ ਸਟੇਜ 'ਤੇ ਚੜ੍ਹਨਾ ਹੁੰਦਾ ਮੈਂ ਪੈਸੇ ਲੈ ਲੈਂਦਾ, ਮੈਂ ਤੇਰੇ ਵਿਆਹ 'ਤੇ ਇੰਜੋਏ ਕਰਨ ਆਇਆ ਸੀ, ਮੈਂ ਤੇਰੇ ਵਿਆਹ 'ਤੇ ਸਟੇਜ 'ਤੇ ਚੜ੍ਹਨ ਨਹੀਂ ਆਇਆ ਸੀਗਾ। ਤੂੰ ਜੋ ਜਿਹੜੇ ਮੇਰੇ ਕੱਲ੍ਹ ਦੇ ਸ਼ੋਅ ਦੇ ਮਜੀਸ਼ੀਅਨ ਸੀ, ਤੂੰ ਮੇਰੇ ਸਾਰੇ
ਮਜੀਸ਼ੀਅਨ ਉੱਥੇ ਬੁਲਾ ਕੇ ਤੂੰ ਇਹ ਕਹਿ ਰਿਹਾ ਕਿ ਭਾਜੀ ਨਾਲ ਪਰਫੋਰਮ ਕਰੋ। ਸਾਲਿਆ ਮੈਂ ਤੇਰੇ ਵਿਆਹ 'ਤੇ ਪਰਫੋਰਮ ਕਰਨ ਨਹੀਂ ਆਇਆ, ਮੈਂ ਤੇਰੇ ਵਿਆਹ 'ਤੇ ਇੰਜੋਏ ਕਰਨ ਆਇਆ ਸੀ ਭਰਾਵਾ। ਤੂੰ ਮੇਰੇ ਸਾਰੇ ਫੋਨ ਰੱਖ ਲਏ ਉੱਥੇ ਦਿਆ ਯਾਰਾ, ਤੂੰ ਮੇਰਾ ਇੱਕ ਵੀ ਫੋਨ ਨਹੀਂ ਛੱਡਿਆ ਉੱਥੇ, ਤੂੰ ਮੇਰੇ ਸਾਰੇ ਫੋਨ। ਮੈਂ ਕਿਹਾ ਚੱਲ ਕੋਈ ਨਾ ਮੇਰੇ ਫੋਨ ਰੱਖ ਲਾ ਤੂੰ ਮੇਰੇ ਸਾਲਿਆ। ਤੂੰ ਕਹੀ ਜਾਂਦਾ ਭਾਜੀ ਪਰਫੋਰਮ ਕਰਨ ਫਿਰ ਮੈਂ ਸਟੇਜ 'ਤੇ ਆਊਂਗਾ। ਭੈਣ ਦਿਆ ਯਾਰਾ ਤੂੰ ਕੋਈ ਇੱਦਾਂ ਚਾਹੁੰਦਾ, ਤੂੰ ਮੇਰਾ ਯਾਰ ਆ, ਮੈਂ ਤੇਰੀ ਵੇਟ ਕਰਦਾ ਸੀ ਤੂੰ ਮੇਰੇ ਕੋਲ ਆਵੇਂ। ਤੂੰ ਭਰਾਵਾ ਈਦ ਦਾ ਚਾਨੀ, ਤੂੰ ਮੇਰਾ ਯਾਰ ਆ, ਤੂੰ ਤਾਂ ਭੈਣ ਦਿਆ ਯਾਰਾ ਡਰੇਕ ਬਣਿਆ ਫਿਰਦਾ, ਤੂੰ ਤਾਂ ਟਰੂਡੋ ਬਣਿਆ ਫਿਰਦਾ। ਉਹ ਭਰਾਵਾ ਮੈਂ ਤੈਨੂੰ ਮਿਲਣ ਆਇਆ ਸੀ, ਮੈਂ ਤੈਨੂੰ ਮੇਰੀ ਇੱਕ ਵੀ ਫੋਟੋ ਨਹੀਂ ਖਿੱਚਣ ਦਿੱਤੀ ਕਿਉਂਕਿ ਮੇਰਾ ਫੋਨ ਲੈ ਲਿਆ ਉਹਨਾਂ ਨੇ, ਉਹ ਜਿਹੜੇ ਤੇਰੇ ਉੱਥੇ ਗੋਰੇ ਰੱਖੇ ਹੋਏ ਸੀ। ਜੇ ਹੁਣ ਤੁਸੀਂ ਸੁਣਦੇ ਹੋ ਭਰਾਵੋ, ਮੈਂ ਤੇਰਾ ਯਾਰ ਬਣ ਕੇ ਆਇਆ ਸੀ ਯਾਰ, ਮੇਰਾ ਫੋਨ ਰੱਖ ਲਿਆ ਉਹਨਾਂ ਨੇ ਗੋਰਿਆਂ ਨੇ। ਕਹਿੰਦੇ ਜੀ ਨਹੀਂ, ਮੈਂ ਫਿਰ ਵੀ ਉਹ ਆਪਦਾ ਫੋਨ ਦੇਤਾ ਮੈਂ ਉੱਥੇ। ਮੈਂ ਕਿਹਾ ਚਲੋ ਚੱਕੋ, ਮੈਂ ਕਿਹਾ ਕੋਈ ਨਹੀਂ, ਮੇਰਾ ਯਾਰ ਮੇਰਾ ਯਾਰ ਖੁਸ਼ ਹੋਣਾ ਚਾਹੀਦਾ। ਸਾਲਾ ਮੈਂ ਤੇਰਾ ਯਾਰ ਬਣ ਕੇ ਆਇਆ ਸੀ, ਤੂੰ ਤਾਂ ਮੇਰਾ ਫੋਨ ਵੀ ਰੱਖ ਲਿਆ ਉੱਥੇ, ਫਿਰ ਵੀ ਨਹੀਂ ਤੂੰ ਮੈਨੂੰ ਮਿਲਿਆ ਯਾਰ। ਤੂੰ ਡਰੇਕ ਆ, ਤੂੰ ਕਹਿ ਤੂੰ ਕੀ ਆ, ਮੈਨੂੰ ਮਿਲਤਾ ਲੈਂਦਾ। ਮੈਂ ਉੱਥੇ ਇੱਕ ਘੰਟਾ ਬਹਿ ਕੇ ਆਇਆ, ਤੂੰ ਫਿਰ ਵੀ ਨਹੀਂ ਮੈਨੂੰ ਮਿਲਿਆ, ਤੂੰ ਮੈਨੂੰ ਫਿਰ ਵੀ ਨਹੀਂ ਮਿਲਿਆ। ਉਹ ਨਹੀਂ ਯਾਰ ਕਿਉਂ ਛੱਡ ਯਾਰ, ਯਾਰ ਮੈਂ ਸਿਰਫ ਇਹਦੇ ਵਿਆਹ ਕਰਕੇ ਵੈਨਕੂਵਰ ਆਇਆ ਸੀ, ਮੈਂ ਸਿਰਫ ਇਹਦੇ ਵਿਆਹ ਕਰਕੇ ਵੈਨਕੂਵਰ ਆਇਆ ਸੀ ਯਾਰ। ਉਹ ਯਾਰ ਤੂੰ ਕਿਉਂ ਯਾਰ ਇਹ ਜਾ ਭਰਾਵਾ, ਸਾਡੇ ਵਾਸਤੇ ਤਾਂ ਛੱਡ ਦੇ ਯਾਰ ਆਹ ਚੀਜ਼ਾਂ ਯਾਰ, ਅਸੀਂ ਤੇਰੇ ਵਿਆਹ 'ਤੇ ਆਏ ਹਾਂ ਯਾਰ। ਯਾਰ ਕਮਾਲ ਆ ਯਾਰ, ਮੈਨੂੰ ਕਹਿੰਦਾ ਮੇਰੇ ਵਿਆਹ 'ਤੇ ਫੋਨ ਨਾ ਲੈ ਕੇ, ਮੈਂ ਆਪਦਾ ਫੋਨ ਵੀ ਬਾਹਰ ਛੱਡਿਆ ਯਾਰ। ਮੈਂ ਇੱਕ ਘੰਟਾ ਤੇਰੀ ਵੇਟ ਕੀਤੀ ਆ ਭਰਾਵਾ, ਤੂੰ ਮੈਨੂੰ ਫਿਰ ਨਹੀਂ ਮਿਲਿਆ। ਓਹੋ ਯਾਰ ਤੂੰ ਕਮਾਲ ਆ ਭਰਾਵਾ, ਤੂੰ ਹੈਗਾ ਕੀ ਯਾਰ, ਤੂੰ ਡਰੇਕ ਆ ਕਿ ਤੂੰ ਮਾਈਕਲ ਜੈਕਸਨ ਤਾਂ ਹੈ ਨਹੀਂ ਗਾ ਜੇ ਤੂੰ ਭਰਾਵਾ। ਉਹ ਭਰਾਵਾ ਮੈਂ ਤੇਰੀ ਵੇਟ ਕੀਤੀ ਆ, ਤੂੰ ਮੈਨੂੰ ਨਾ ਮੈਨੂੰ ਤਾਂ ਮਿਲ ਜਾਂਦਾ ਆ ਕੇ, ਤੂੰ ਮੈਨੂੰ ਤਾਂ ਮਿਲ ਜਾਂਦਾ ਯਾਰ ਆ ਕੇ। ਕਮਾਲ ਆ ਯਾਰ, ਮੈਂ ਤੇਰੀ ਇੱਕ ਘੰਟਾ ਵੇਟ ਕੀਤੀ ਆ ਬਰੋ, ਮੈਂ ਤੇਰੀ ਇੱਕ ਘੰਟਾ ਵੇਟ ਕੀਤੀ ਆ ਯਾਰ, ਤੂੰ ਮੈਨੂੰ ਤਾਂ ਮਿਲ ਜਾਂਦਾ ਆ ਕੇ ਯਾਰ। ਆਪਦੇ ਯਾਰ ਦੇ ਵਿਆਹ 'ਤੇ ਯਾਰ ਯਾਰ ਤੂੰ, ਮੈਂ ਹਿੱਕ ਠੋਕ ਕੇ ਕਿਹਾ ਸੀ ਉੱਥੇ ਕਿ ਮੇਰੇ ਯਾਰ ਦਾ ਵਿਆਹ, ਮੈਂ ਤੈਨੂੰ ਕਿਹਾ ਸੀ ਕਿ ਮੇਰੇ ਯਾਰ ਦਾ ਵਿਆਹ ਯਾਰ, ਤੂੰ ਮੇਰੇ ਤੂੰ ਤੂੰ ਮੈਨੂੰ ਮਿਲਿਆ ਵੀ ਨਹੀਂ ਆ ਕੇ ਯਾਰ। ਯਾਰ ਫੋਟੋਆਂ ਬਾਅਦ 'ਚ ਖਿਚਾ ਲੈਂਦਾ ਯਾਰ ਬਾਈ ਪਰਮੀਸ਼, ਬਹੁਤ ਦੁੱਖ ਹੋਇਆ ਯਾਰ, ਬਹੁਤ ਦੁੱਖ ਹੋਇਆ ਯਾਰ। ਠੀਕ ਆ ਤੂੰ ਮੇਰਾ ਫੋਨ ਰੱਖ ਲਿਆ, ਤੂੰ ਤੂੰ ਕਹਿੰਦਾ ਤੂੰ ਐਂ ਕਹਿਣਾ ਕਿ ਯਾਰ ਚੱਲ ਸਾਡਾ ਫੋਨ ਅਸੀਂ ਰੱਖ ਲਿਆ, ਪਰ ਯਾਰ ਤੂੰ ਮੈਨੂੰ ਮਿਲਿਆ ਵੀ ਨਹੀਂ ਯਾਰ। ਤੂੰ ਕਹਿੰਦਾ ਕਿ ਯਾਰ ਮੈਂ ਨਹੀਂ ਕਿਸੇ ਨੂੰ ਮਿਲਣਾ, ਮੇਰਾ ਫੋਨ ਵੀ ਉੱਧਰ ਪਿਆ ਸੀਗਾ ਯਾਰ, ਘੱਟੋ ਘੱਟ ਯਾਰ ਮੈਂ ਤੈਨੂੰ ਮਿਲਣ ਆਇਆ ਸੀਗਾ ਯਾਰ। ਆਈ ਨੋ ਆਈ ਐਮ ਡਰੰਕ ਬਟ ਯਾਰ ਮੈਂ ਤੈਨੂੰ ਸ਼ਗਨ ਪਾਉਣ ਆਇਆ ਸੀਗਾ ਯਾਰ, ਤੂੰ ਮੈਨੂੰ ਮਿਲਿਆ ਵੀ ਨਹੀਂ। ਤੂੰ ਕਹਿਣਾ ਯਾਰ ਕਿ ਮੈਂ ਤਾਂ ਕਿਸੇ ਨੂੰ ਵੀ ਨਹੀਂ, ਮੈਂ ਤਾਂ ਕੋਈ ਫੋਟੋ ਨਹੀਂ ਖਿੱਚਣ ਦੇਣੀ, ਮੈਂ ਕੁਛ ਸਾਲਿਆ ਸਾਰੀਆਂ ਤੇਰੀਆਂ ਫੋਟੋਆਂ ਉੱਥੇ ਫਿਰਦੀਆਂ ਨੇ ਇੰਸਟਾਗ੍ਰਾਮ 'ਤੇ ਬ੍ਰੋ, ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਤੇਰੇ ਨਾਲ ਫੋਟੋ ਖਿੱਚਣ ਦਾ, ਮੈਂ ਤੈਨੂੰ ਆਸ਼ੀਰਵਾਦ ਦੇਣ ਆਇਆ ਸੀਗਾ। ਤੂੰ ਯਾਰ ਮੈਨੂੰ ਮਿਲਿਆ ਤੱਕ ਨਹੀਂ ਬ੍ਰੋ। ਤੂੰ ਪਤਾ ਕੀ ਕਿਹਾ, ਤੂੰ ਕਿਹਾ ਬਾਈ ਚਲੋ ਮੈਂ ਆਉਣਾ ਤੁਹਾਡੇ ਕੋਲ, ਅਤੇ ਅੱਗੋਂ ਜਿਹੜਾ ਤੇਰਾ ਉਹ ਰੱਖਿਆ ਹੋਇਆ ਬਰਾੜ, ਜਿਹੜਾ ਤੇਰਾ ਰੱਖਿਆ ਹੋਇਆ ਬੰਦਾ ਬਰਾੜ, ਉਹ ਕਹਿੰਦਾ ਬਾਈ ਜੀ ਤੁਹਾਡੇ ਇੱਥੇ ਸਾਜੀ ਲੱਗੇ ਹੋਏ ਨੇ। ਮੈਂ ਕਿਹਾ ਮੇਰਾ ਤਾਂ ਯਾਰ ਕੋਈ ਸ਼ੋਅ ਵੀ ਹੈ ਨਹੀਂ ਇੱਥੇ ਯਾਰ, ਪਰਮੀਸ਼ ਐ ਨਾ ਕਰ ਯਾਰ, ਤੂੰ ਯਾਰ ਤੂੰ ਹਰ ਚੀਜ਼ ਨੂੰ ਹੀ ਭੈਣ ਚੋ ਯਾਰ, ਤੂੰ ਹਰ ਚੀਜ਼ ਨੂੰ ਯਾਰ ਉਹ ਬਣਾ ਦੇਣਾ ਯਾਰ, ਹਰ ਚੀਜ਼ ਨੂੰ ਹੀ ਤੂੰ ਤੂੰ ਕਹਿੰਦਾ ਕਿ ਯਾਰ ਹਰ ਚੀਜ਼ ਹੀ ਮਤਲਬ ਫੱਕ, ਤੂੰ ਹਰ ਚੀਜ਼ ਨੂੰ ਯਾਰ ਉਹ ਬਣਾ ਦੇਣਾ ਵੀ ਕੀ, ਮੈਨੂੰ ਤਾਂ ਹਾਲਾ ਕਹਿਣਾ ਵੀ ਨਹੀਂ ਆਉਂਦਾ ਯਾਰ, ਤੂੰ ਹਰ ਚੀਜ਼ ਨੂੰ ਬਿਜ਼ਨਸ ਬਣਾ ਦੇਣਾ ਯਾਰ। ਹੁਣ ਤੂੰ ਮੈਨੂੰ ਮੈਸੇਜ ਕਰ ਰਿਹਾ ਬਾਈ ਜੀ ਮੈਂ ਤੁਹਾਡੀ ਵੇਟ ਕਰ ਰਿਹਾ ਸੀ, ਤੁਸੀਂ ਆਏ ਨਹੀਂ। ਸਾਲਾ ਤੇਰੀ ਵੇਟ ਕੀਤੀ 2 ਘੰਟੇ, ਮੈਂ ਤੈਨੂੰ ਹੁਣੇ ਬੰਦਿਆਂ ਨੂੰ ਪਛਾ ਦੇਣਾ
यार तू मैनू मिलया भी नहीं, तू कहना कि मैं जी लाइव नहीं हो सकता बिकॉज मेरी मेरी वाइफ है मेरे नाल फलाना टोंका। यार की यार कादे वास्ते यार, यार इन्ना माड़ा हाल यार तू, यार भाभी नू मैं भी मिलया हुआ यार, यार माड़ा मोटा तो यार बंदा बन यार। की यार तू कंप्यूटर है, यू आर जस्ट अ कंप्यूटर ब्रो। यार तुसी मेरा फोन भी रख लिया, सारा कुछ रख लिया, मैनू पता है जिन्ने सरी दे बंदे है सारा तो तुसी फोन रखिया यार, पर मैनू मिलता लाया के यार। मैं एक घंटा उत्थे बैठा रहा, जदों मैं उत्थे उत्थों उठ के गया, जदों मैं उत्थों उठ के गया यार, मुड़ के तुसी मैनू फोन करी जानो भाजी थोड़े लिए तो स्टेज तैयार सी फलाना ढंग। यार कमाल है यार, परमीश तेरे घर दे भी मैनू मिले आ के यार, पर देर जस्ट द पपेट्स, वह भी बेचारे पपट बन के मेरे को आए, बिकॉज उन्होंने भी तू समझाया होया भी शहरी बाई नू बड़ा ऐ ना करो जी, वह ना करो यार, ऐ ना करया कर यार प्लीज। यार तेरा विआह सी यार, साढ़े किन्ने चा सी यार, किन्ने चा सी यार तेरे विआह ते, किन्ने चा सी, किन्ने लोगों ने तेनू देखना सीगा, तू तो भैन चो ऐ करदा जिवें तू ड्रेक हो, मैं तू साला ड्रेक नहीं हैगा, तू साला तू परमीश वर्मा ही रहेगा। मैं तेनू कहना तू भरावा ना यह जा कुछ करया कर, तू मेरा भी फोन रख लिया, तू भैन चो सारा रख लिया, चल रख ला, पर भरावा तू घट्टो घट सानू इन्ना तो वह दे भी भाई असी तेरे नाल हाँ। ओ भरावा सरी सारा जानदा, सारा सरी तेनू जानदा पुत, तेनू नहीं तेरे तेरे सहुरा नू भी जानदा पुत, ते तू मेरा पुत ही रहेगा हमेशा भैन। तेनू मैं हुण चल मैथों गालां निकल दियां ने, चल कोई ना, बट स्टिल आई लव यू, वधाइयां तेनू तेरे विआह दियां, पर पुत ऐ ना करया कर, नहीं तू बहुत पछताएगा, तेरे तेरा बहुत मतलब तेनू पता नहीं भी मैं तेरा की करूँ। सो दोस्तों इन्हां दो पक्के यारां दे विच जो विआह दे करके एक वड्डा विवाद पैदा हो गया, उस बारे तुसीं अपनी राय कमेंटां दे विच जरूर सांझी करके जाणी। ते दोस्तों उत्थे ही आउण वाले दिनां दे विच कुछ खास वीडियोज़, कुछ एक्सकलूसिव इंटरव्यूज़ तुहाडे नाल लिमिटेड ज्ञान ते लैके हाजिर होवांगे। इस लई जिहड़े दोस्तां ने हाले तक अपना चैनल सबसक्राइब नहीं किया होया, वीडियो दे थले दिख रहे रैड कलर दे सबसक्राइब बटन तों चैनल नूं सबसक्राइब ही कर लैणा, ते नोटिफिकेशन बैल ते क्लिक करके ऑल वाली ऑप्शन जरूर सिलेक्ट कर लैणी, ताकि साडी हर इक नवीं वीडियो तुहाडे तक पहुँचे सब तों पहलां। ते नाल ही तुसीं साडे फेसबुक पेज अते इंस्टाग्राम अकाउंट नूं भी लाइक फॉलो कर सकदे हो, क्योंकि असीं उत्थे भी तुहाडे नाल खास ते पल पल दी जानकारी सांझी करदे रहिंदे आ। सो दोस्तो हुण फिलहाल इत्थे मैनूं जाण के कुलविंदर सिंह नूं दिओ इजाजत, मिलांगे जल्द, थैंक यू, धन्नवाद, टेक केयर।